नमस्कार भी सारिआं नूं। जिवें कि तुहानूं पता आपणी हिस्टरी की क्लास चल रही है। अपने हिस्टरी दे पहला 9 लैक्चर कंप्लीट हो चुके हैं। अज अपना लैक्चर नंबर 10 है। क्लीयर होगी। 9वें लैक्चर जे आपां गल कीती सीगी जो वंश सीगा ओह सी शागा वंश बारे पढ़ाया सीगा। अज शागा वंश तो अगे चलते हैं। क्लीयर होगी। तो शागा वंश खत्म करके आपां कीता सी पिछले लैक्चर से, अज गल कर रहे हैं कनवा वंश की। इहदा मैं थोड़ा जिहा दस्सदा सी फाउंडर बारे, पर आपां पूरा डिटेल नहीं जानी सी। हुण इहदी पूरी डिटेल पढ़ते हैं। कनवा वंश, पहला तो कनवा वंश का टाइम पीरियड पता होना चाहिए। 73 BC तो लेके 28 BC तक, 73 BC तो लेके 28 BC तक यह टाइम पीरियड रहा। कनवा वंश का फाउंडर किहड़े वंश का बई? कनवा वंश का। ये फाउंडर कौन सी? तो इन्होंने फाउंडर से वासुदेव कनवा। ये किवें राजे बने? इन्होंने अपने ही राजे की हत्या की सी। मिनिस्टर से, पहला मिनिस्टर होंगे से, मंत्री ऐसे मंत्री कह सकते हो। इन्होंने किनू मारिया सी? तां वासुदेव कनवा, हु किल्ड द लास्ट किंग शांगा डायनेस्टी। इन्होंने शांगा डायनेस्टी के लास्ट राजे नू मारिया सीगा, जिहदा नां सीगा देवाभूति। बई देवाभूति नू मार के खुद राजा बनया। कौन बनया? वासुदेव कनवा, जो कि पहला एक मिनिस्टर हुंदा सीगा, उन्हां नू मार के राजा बनया ते आपदा वंश चलाया कनवा वंश। पर ज़्यादा मशहूर नहीं हो पाया। तुसीं आप ही देख लो, 73 BC तो लेके 28 BC तक चार राजे बैठे है। किन्ना टाइम पीरियड बैठे होणगे? कुछ भी नहीं। क्लीयर हो गई ना? बराबर ही है। तो टोटल किंग पूछे गए जान इस वंश, टोटल किंग किन्ने सी? तो टोटल किंग ध्यान रखने हैं, टोटल किंग्स 4 राजे आए थे। किहड़े वंश की गल करें? कनवा वंश से 4 राजे आए थे। क्लीयर होगी गल? तो इन्हें देवाभूति नूं तां मारता, बाद च वासुदेव कनवा ने की किया? कैपिटल किहड़ी रखी? तो कैपिटल बनाई इन्हें, कैपिटल किहड़ी बनाई? तो कैपिटल बनाई पाटलीपुत्रा, कैपिटल बनाई पाटलीपुत्रा। क्लीयर होगी गल? इस तो बाद 2 राजे होर देखने हैं, पर वो ज़्यादा सफल नहीं हो पाए। वासुदेव कनवा तो बाद जिहड़ा गद्दी ते आया सी उहदा नाम सी भूमि मित्रा। की नाम सीगा भाई? भूमि मित्रा। अच्छा, भूमि मित्रा तो बाद एंड नारायणा, फिर आया सी नारायणा सक्सीड ऑफ दिस वंश। ठीक है, तो पहला ध्यान च रखना है बई सब तो पहला तो वासुदेव कनवा आया। किनू मार के आया? शांगा वंश दे देवाभूति नूं मार के आया। राजधानी कि बनाई? पाटलीपुत्रा। उस तो बाद फिर आ गया सी भूमि मित्रा इहदा मुंडा, फिर अगे गाहां उहदा मुंडा आ गया सी नारायणा। क्लीयर हो गई? तो इन्होंने दोवां ने सक्सीड किया। मतलब भी ये राजे किहदे है? मतलब ये 2 राजे का ध्यान रखना, एक तो भूमि मित्रा, एक नारायणा। यह किहड़े वंश के राजे है? तो कनवा वंश के किंग रहे हैं। कनवा वंश, ठीक है, कनवा वंश के किंग रहे हैं ये दोवें। क्लीयर होगी बई? इस तो बाद नारायणा आया होगा। ठीक है, ऑल किंग जिन्हें भी किंग सीगे, ऑल किंग्स वर, ठीक है, कनवा डायनेस्टी, भाई जिन्ने भी किंग रहे हैं किहड़े वंश नूं बिलोंग करते सी? उह सी ब्राह्मिण। ठीक है, ब्राह्मिण, तां किहड़ा वंश सीगा उह? ब्राह्मिण। क्लीयर हो गई? तां ध्यान रखना जिहड़े इह राजे रहे हैं किहड़े दी गल कर रहे हैं, चाहे मैं वासुदेव कनवा की गल करा, चाहे भूमि मित्रा की गल करा, चाहे नारायणा की गल करा, यह सारा ब्राह्मण वंश से। क्लीयर हो गई? ये ज्यादा फेमस नहीं हुए, इन्होंने बारे कोई ज्यादा डिटेल है नहीं गई, किताबा च भी है नहीं, कितने भी है नहीं, क्योंकि इन्होंने कुछ किया ही नहीं, थोड़े चिर वास्ते तो आए थे, तो इसलिए इन्होंने वास्ते ज्यादा डिटेल है नहीं। पर ऐ पता होना चाहिए भूमि मित्रा तो बाद नारायणा आया सी, कनवा वंश के राजे से। अच्छा, ये सारे के सारे किसी ब्राह्मण से। क्लीयर हो गई? यह लास्ट किंग बारे पता होना चाहिए, इन्हें नोट डाउन करो। लास्ट किंग बारे पता होना चाहिए किहड़े वंश की गल कर रहा मैं, कनवा वंश का लास्ट किंग किहड़ा रहा सीगा। तो कनवा वंश का लास्ट किंग का पता होना चाहिए, वो कौन सीगा भाई? लास्ट किंग उहदा नाम सी सुसरमन। क्लीयर होगी? ये लास्ट किंग रहा सीगा। इहदी किहने हत्या की? इहदी हत्या की एक आंध्रा प्रदेश का नाम सुने ना, आंध्रा किंग, ये उही जगह हैगी आंध्रा प्रदेश का। पहला आंध्रा क्या है? आंध्रा अमरावती कहा जाता है, अमरावती। तो आंध्रा किंग सीगा, उहदा नाम की सीगा? सिमुका। इहने हत्या की सुसरमन की, वंश खत्म करता
ਕਨਵਾ ਵੰਸ਼ ਖਤਮ ਕਰਤਾ ਤੇ ਆਪਦਾ ਵੰਸ਼ ਹੋਰ ਜ਼ਿਆਦਾ ਸਥਾਪਿਤ ਕਰ ਲਿਆ। ਕਲੀਅਰ ਹੋ ਗਈ ਗੱਲ ਨੂੰ? ਤਾਂ ਕੌਣ ਸੀਗਾ? ਸਿਮੁਕਾ। ਅੱਛਾ, ਸਿਮੁਕਾ ਕਿਹੜੇ ਵੰਸ਼ ਨੂੰ ਬਿਲੋਂਗ ਕਰਦਾ ਸੀਗਾ? ਤਾਂ ਇਹਦਾ ਵੰਸ਼ ਬਹੁਤ ਇੰਪੋਰਟੈਂਟ ਆ, ਬੜੇ ਟੌਪ ਟੌਪ ਦੇ ਰਾਜੇ ਆਏ ਹੈ ਇਸ ਵੰਸ਼ 'ਚ। ਸਿਮੁਕਾ ਵੰਸ਼ ਬਾਰੇ ਪੜ੍ਹਾਂਗੇ ਹੁਣ ਆਪਾਂ। ਤਾਂ ਸਿਮੁਕਾ ਵੰਸ਼ ਕਿਹੜੇ ਵੰਸ਼ ਨੂੰ ਬਿਲੋਂਗ ਕਰਦਾ ਸੀਗਾ? ਤਾਂ ਉਹ ਸੀਗਾ ਦਾ ਸਤਵਾਹਨਾ ਡਾਇਨੈਸਟੀ। ਬਈ ਇਹ ਬਹੁਤ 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 ਇੰਪੋਰਟੈਂਟ ਡਾਇਨੈਸਟੀ ਹੈ, ਸਤਵਾਹਨਾ ਡਾਇਨੈਸਟੀ। ਇਹ ਵੰਸ਼ ਆ ਗਿਆ ਸੀਗਾ ਕਿਹਨੂੰ ਮਾਰ ਕੇ? ਕਨਵ ਵੰਸ਼ ਨੂੰ ਖਤਮ ਕਰਕੇ। ਤਾਂ ਪਹਿਲਾਂ ਇਹਨੂੰ ਨੋਟ ਡਾਊਨ ਕਰੋ, ਫਿਰ ਆਪਾਂ ਸਤਵਾਹਨਾ ਡਾਇਨੈਸਟੀ ਬਾਰੇ ਪੜ੍ਹਦੇ ਹਾਂ। ਸਤਵਾਹਨਾ ਵੰਸ਼ ਦਾ ਸਤਵਾਹਨਾ ਡਾਇਨੈਸਟੀ, ਚਾਹੇ ਵੰਸ਼ ਲਿਖ ਲਓ, ਕੋਈ ਦਿੱਕਤ ਨਹੀਂ। ਕਲੀਅਰ ਹੋ ਗਈ? ਜਿਵੇਂ ਉਹ ਵੰਸ਼ ਖਤਮ ਹੋਇਆ, ਠੀਕ ਹੈ, ਨਾਲ ਦੀ ਨਾਲ ਕਿਹੜਾ ਆ ਗਿਆ? ਸਤਵਾਹਨਾ ਵੰਸ਼ ਆ ਗਿਆ। ਆਪਾਂ ਕਿਹੜਾ ਵੰਸ਼ ਖਤਮ ਕਰਕੇ ਆਏ ਹਾਂ? ਤਾਂ ਕਨਵਾ ਵੰਸ਼ ਖਤਮ ਕਰਕੇ ਆਏ ਹਾਂ। ਅੱਛਾ, ਸਤਵਾਹਨਾ ਵੰਸ਼ ਦਾ ਟਾਈਮ ਪੀਰੀਅਡ ਕਿੰਨਾ ਸੀ ਬਈ? ਤਾਂ ਇਹਦਾ ਪੂਰੇ ਵੰਸ਼ ਦਾ ਟਾਈਮ ਪੀਰੀਅਡ ਜਿਹੜਾ ਰਿਹਾ ਉਹ 60 BC ਤੋਂ ਲੈ ਕੇ 225 AD ਤੱਕ ਰਿਹਾ। ਕਿੰਨਾ ਤੋਂ ਲੈ ਕੇ ਕਿੰਨਾ ਤੱਕ? 60 BC ਤੋਂ ਲੈ ਕੇ 225 AD ਤੱਕ ਰਿਹਾ। ਕਲੀਅਰ ਹੈ? ਤੁਸੀਂ ਧਿਆਨ ਨਾਲ ਦੇਖੋ, ਟਾਈਮ ਕਿੰਨਾ ਜ਼ਬਰਦਸਤ ਹੈ। ਜੇ ਟਾਈਮ ਜ਼ਬਰਦਸਤ ਹੈ ਤਾਂ ਰਾਜੇ ਵੀ ਬੜੇ ਜ਼ਬਰਦਸਤ ਹੋਣਗੇ। ਤਾਂ ਦੇਖੋ, ਇਹਨਾਂ ਨੇ ਬਹੁਤ ਚਿਰ ਰਾਜ ਕੀਤਾ। ਤਾਂ ਫਾਊਂਡਰ ਬਾਰੇ ਤਾਂ ਪਹਿਲਾਂ ਆਪਾਂ ਜਾਣ ਲਿਆ, ਇਹਦਾ ਫਾਊਂਡਰ ਕੌਣ ਸੀਗਾ ਬਈ? ਇਹ ਵੰਸ਼ ਦਾ ਫਾਊਂਡਰ ਸੀਗਾ, ਉਹਦਾ ਨਾਂ ਸੀਗਾ, ਆਪਾਂ ਦੇਖ ਲਿਆ ਕੀ ਸੀਗਾ, ਸਿਮੁਕਾ ਬਈ ਇਸ ਵੰਸ਼ ਦਾ ਫਾਊਂਡਰ ਸੀਗਾ। ਕਿੱਥੋਂ ਦਾ ਕਿੰਗ ਸੀ? ਆਂਧਰਾ ਦਾ ਕਿੰਗ ਸੀਗਾ। ਬ੍ਰੈਕਟ 'ਚ ਪਾ ਦਿੰਦੇ ਆਪਾਂ, ਆਂਧਰਾ ਕਿੰਗ, ਆਂਧਰਾ ਕਿੰਗ। ਕਿੱਥੋਂ ਦਾ ਕਿੰਗ ਸੀ ਬਈ? ਆਂਧਰਾ ਦਾ ਕਿੰਗ। ਅੱਛਾ, ਇਹਨੇ ਰਾਜਧਾਨੀ ਕਿਹੜੀ ਬਣਾਈ? ਤਾਂ ਇਹਨੇ ਰਾਜਧਾਨੀ ਬਣਾਈ ਅਮਰਾਵਤੀ, ਅਮਰਾਵਤੀ। ਇਹਨੇ ਰਾਜਧਾਨੀ ਕਿਹੜੀ ਬਣਾਈ? ਅਮਰਾਵਤੀ। ਕਲੀਅਰ ਹੋ ਗਈ? ਤਾਂ ਸਿਮੁਕਾ ਬਾਰੇ ਇੰਨਾ ਪਤਾ ਹੋਣਾ ਚਾਹੀਦਾ। ਸਿਮੁਕਾ ਕਿੱਥੋਂ ਦਾ ਰਾਜਾ ਸੀ? ਆਂਧਰਾ ਦਾ ਰਾਜਾ ਸੀਗਾ, ਫਾਊਂਡਰ ਸੀਗਾ, ਸਤਵਾਹਨਾ ਵੰਸ਼ ਦਾ ਫਾਊਂਡਰ ਸੀਗਾ। ਕੈਪੀਟਲ ਕਿਹੜੀ ਬਣਾਈ? ਅਮਰਾਵਤੀ ਬਣਾਈ। ਇਸ ਤੋਂ ਬਾਅਦ ਵੈਸੇ ਤਾਂ ਇਸ ਵੰਸ਼ 'ਚ ਬਹੁਤ ਰਾਜੇ ਆਏ ਆ, ਪਰ ਆਪਾਂ ਜਾਣਨਾ ਟੌਪ ਟੌਪ ਦੇ ਰਾਜਿਆਂ ਬਾਰੇ। ਇਸ ਵੰਸ਼ 'ਚ ਇੱਕ ਟੌਪ ਦਾ ਰਾਜਾ ਸੀਗਾ ਜਿਹਦਾ ਨਾਂ ਸੀ ਗੌਤਮੀ ਪੁੱਤਰਾ, ਠੀਕ ਹੈ, ਗੌਤਮੀ ਪੁੱਤਰਾ ਸਤਕਰਨੀ। ਤਾਂ ਉਹਦਾ ਨਾਮ ਕੀ ਸੀਗਾ? ਤਾਂ ਰਾਜਾ ਜਿਹੜਾ ਸੀਗਾ ਉਹਦਾ ਨਾਂ ਸੀਗਾ ਗੌਤਮੀ ਪੁੱਤਰਾ ਸਤਕਰਨੀ। ਗੌਤਮੀ ਪੁੱਤਰਾ ਸਤਿਕਰਨੀ ਇਹ ਮਹਾਨ ਰਾਜਾ ਚੋਂ ਮੰਨਿਆ ਗਿਆ। ਗੌਤਮੀ ਪੁੱਤਰ ਸਤਿਕਰਨੀ ਮਹਾਨ ਰਾਜਾ ਚੋਂ ਮੰਨਿਆ ਗਿਆ। ਇਹਦਾ ਟਾਈਮ ਪੀਰੀਅਡ ਕਿੰਨਾ ਸੀਗਾ? 106 AD ਤੋਂ ਲੈ ਕੇ 130 AD ਤੱਕ ਰਿਹਾ ਇਹਦਾ ਟਾਈਮ ਪੀਰੀਅਡ। ਕਲੀਅਰ ਹੋ ਗਈ ਗੱਲ ਨੂੰ? 106 AD ਤੋਂ ਲੈ ਕੇ 130 AD ਤੱਕ ਰਿਹਾ। ਅੱਛਾ, ਇਹਨੇ ਕੀ ਕੀਤਾ? ਇਹਨੇ ਰਾਜਧਾਨੀ ਚੇਂਜ ਕੀਤੀ। ਇਹਨੇ ਰਾਜਧਾਨੀ ਕਿਹੜੀ ਬਣਾਈ? ਤਾਂ ਇਹਨੇ ਪਹਿਲਾਂ ਜਗ੍ਹਾ ਤੇ ਕਬਜ਼ਾ ਕੀਤਾ, ਫਿਰ ਰਾਜਧਾਨੀ ਬਣਾਈ ਪ੍ਰਾਤਿਸਤਾਨ। ਤਾਂ ਪ੍ਰਾਤਿਸਤਾਨ ਰਾਜਧਾਨੀ ਬਣਾਈ। ਇਹਨੇ ਆਪਦਾ ਵੰਸ਼ ਥੋੜਾ ਜਿਹਾ ਹੋਰ ਮਤਲਬ ਵੀ ਉਹਨੂੰ ਵਧਾਇਆ। ਕਲੀਅਰ ਹੋ ਗਿਆ? ਆਂਧਰਾ ਤੋਂ ਗਿਆ ਮਹਾਰਾਸ਼ਟਰ ਕਰਨੀ। ਤਾਂ ਪ੍ਰਾਤਿਸਤਾਨ ਕਿੱਥੇ ਪੈਂਦਾ? ਮਹਾਰਾਸ਼ਟਰ 'ਚ। ਪਰ ਮਹਾਰਾਸ਼ਟਰ ਨਾ ਲਿਖੋ, ਤੁਸੀਂ ਲਿਖੋ ਕਿਹੜੀ ਨਦੀ ਕਿਨਾਰੇ ਪੈਂਦਾ। ਪ੍ਰਾਤਿਸਤਾਨ ਕਿਹੜੀ ਨਦੀ ਕਿਨਾਰੇ ਪੈਂਦਾ? ਤਾਂ ਬੈਂਕ ਆਫ ਦਾ ਰਿਵਰ, ਜਿਹੜਾ ਰਿਵਰ ਸੀਗਾ, ਤਾਂ ਰਿਵਰ ਦਾ ਨਾਂ ਸੀ ਗੋਦਾਵਰੀ। ਠੀਕ ਹੈ ਬਈ, ਤੁਹਾਨੂੰ ਪੁੱਛਿਆ ਜਾਊਗਾ ਪ੍ਰਾਤਿਸਤਾਨ ਕਿਹੜੀ ਨਦੀ ਕਿਨਾਰੇ ਹੈ, ਤਾਂ ਗੋਦਾਵਰੀ ਨਦੀ ਕਿਨਾਰੇ ਆ। ਕਿਹੜੇ ਜ਼ਿਲ੍ਹੇ 'ਚ ਆਉਂਦਾ, ਕਿਹੜੇ ਡਿਸਟ੍ਰਿਕਟ 'ਚ ਆਉਂਦਾ? ਅਗਰ ਤੁਹਾਨੂੰ ਡਿਸਟ੍ਰਿਕਟ ਪੁੱਛ ਲਿਆ, ਫਿਰ ਤੁਸੀਂ ਟਿਕ ਲੈਣਾ ਔਰੰਗਾਬਾਦ। ਕਲੀਅਰ ਹੋ ਗਈ ਗੱਲ? ਤਾਂ ਜੇ ਤਾਂ ਡਿਸਟ੍ਰਿਕਟ ਪੁੱਛ ਲਿਆ ਫਿਰ ਤਾਂ ਔਰੰਗਾਬਾਦ, ਜੇ ਤੁਹਾਨੂੰ ਨਦੀ ਪੁੱਛ ਲਈ ਫਿਰ ਗੋਦਾਵਰੀ ਨਦੀ 'ਤੇ ਪੈਂਦਾ। ਕਲੀਅਰ ਹੋ ਗਈ? ਇਹਨੂੰ ਟਾਈਟਲ ਕਾਹਦਾ ਮਿਲਿਆ ਹੋਇਆ? ਤਾਂ ਇਹਨੂੰ ਟਾਈਟਲ ਮਿਲਿਆ ਹੋਇਆ, ਜੋ ਇਹਨੂੰ ਕਹਿੰਦੇ ਟਾਈਟਲ, ਬਈ ਜੋ ਇਹਨੂੰ ਟਾਈਟਲ ਮਿਲਿਆ, ਇਹਨੂੰ ਟਾਈਟਲ ਮਿਲਿਆ ਰਾਜਾ ਐਂਡ ਮਹਾਰਾਜਾ। ਬਈ ਇਹਨੂੰ ਟਾਈਟਲ ਮਿਲਿਆ ਹੋਇਆ ਰਾਜਾ ਐਂਡ ਮਹਾਰਾਜਾ। ਕਲੀਅਰ ਹੈ? ਤਾਂ ਇਹਨੂੰ ਟਾਈਟਲ ਮਿਲਿਆ ਹੋਇਆ ਰਾਜਾ ਐਂਡ ਮਹਾਰਾਜਾ। ਕਲੀਅਰ ਹੋ ਗਈ? ਤਾਂ ਇਹਨੂੰ ਨੋਟ ਕਰੋ ਪਹਿਲਾਂ। ਫਿਰ ਕੀ ਹੋਇਆ? ਹਲੇ ਗੌਤਮੀ ਪੁੱਤਰਾ ਖਤਮ ਨਹੀਂ ਹੋਇਆ, ਥੋੜਾ ਜਿਹਾ ਹੋਰ ਗੱਲਾਂ ਰਹਿ ਗਈਆਂ ਗੌਤਮੀ ਪੁੱਤਰਾ ਦੀਆਂ। ਤਾਂ ਗੌਤਮੀ ਪੁੱਤਰਾ ਦਾ ਧਿਆਨ ਰੱਖਣਾ। ਦੇਖੋ, ਸਭ ਤੋਂ ਪਹਿਲਾਂ ਤਾਂ ਕੀ ਕੀਤਾ? ਰਾਜਧਾਨੀ ਚੇਂਜ ਕੀਤੀ, ਪ੍ਰਾਤਿਸਥਾਨ ਕਰਤੀ। ਪ੍ਰਾਤਿਸਥਾਨ ਪੈਂਦਾ ਔਰੰਗਾਬਾਦ 'ਚ, ਗੋਦਾਵਰੀ ਨਦੀ ਕਿਨਾਰੇ। ਰਾਜਾ ਰਾਜਾ ਮਹਾਰਾਜਾ ਨੂੰ ਟਾਈਟਲ ਮਿਲਿਆ ਹੋਇਆ। ਇਹਨੇ ਕਿਹਨੂੰ ਹਰਾਇਆ? ਇਹ ਇੰਪੋਰਟੈਂਟ ਹੈ। ਇੱਕ ਸ਼ਾਕਾ ਵੰਸ਼, ਆਪਾਂ ਨਾ ਪੜ੍ਹਾਂਗੇ ਹਲੇ ਵੰਸ਼, ਇੱਕ ਬਾਅਦ ਵੰਸ਼ ਆਊਗਾ ਸ਼ਾਕਾ, ਇਹਨੂੰ ਸ਼ਾਕ ਵੰਸ਼ ਬੋਲਦੇ ਰਾਜੇ, ਸ਼ਾਕ ਵੰਸ਼, ਸ਼ਾਕ ਡਾਇਨੈਸਟੀ। ਸ਼ਾਕ ਡਾਇਨੈਸਟੀ ਦੇ ਇੱਕ ਰਾਜੇ ਨੂੰ ਹਰਾਇਆ, ਉਹਦਾ ਨਾਂ ਸੀ ਨਾਨਾ ਪਾਹਾ। ਬਈ ਇਹ ਬਹੁਤ ਇੰਪੋਰਟੈਂਟ ਹੈ।
नाना बाहर शाह डायनेस्टी का बहुत तगड़ा राजा रहा। एक टाइम से भारत से दो दो राजे भी सी, तीन तीन राजे भी सी, अभी जो कोई गल नहीं बई आ भी राजा वो भी राजा। एक भारत से भारत का कोई साउथ च बैठा से कोई नॉर्थ च बैठा से, ऐ करते करते राजे बहुत होंगे सके। तो नाना बाहा बहुत तगड़ा राजा रहा शाका डायनेस्टी का, ये हार गया बई। ये भी हार गया, किस तो हार गया, गौतमी पुत्र तो हार गया। कौन हार गया? नाना बाहा हार गया गौतमी पुत्र तो हार गया। इतो एस्टीमेट लगा सकते हैं गौतमी पुत्र कितना शक्तिशाली राजा रहा है। क्लीयर होगी गल? गौतमी पुत्र जित गया, क्लीयर। इन्हों नोट डाउन करो। इस तो बाद होर केड़े बारे जानना है, होर आप जानते हैं होर जेडे राजे रहे है किड़े वंश से आप पढ़ रहे हैं सतवाना वंश। अच्छा जेडे नाना पहाड़ी है ना, इन्हों का बनावे अलग तो लैक्चर देवे, इन्हों के नहीं मिक्स करना क्योंकि इस टाइम सतवाना वंश चल रहा है। क्लीयर है ना? सतवाना वंश चल रहा है, ठीक है। उस तो बाद जो आ गया सी उसी वशिष्ठ थी पुत्रा सतकर्णी, वशिष्ठ थी पुत्रा सतकर्णी, ठीक। तो उस तो बाद आ गया सी वशिष्ठ थी पुत्रा सतकर्णी। यह 24वां रूलर रहे है, किन्वे नंबर का राजा रहे है? 24th रूलर रहे है भाई। ये विचकार में पहले दूसरे राजे बहुत आए थे, क्लीयर हो गई, पर आप सारे नहीं, आप मेन मेन पढ़ रहे हैं, ठीक है। 24वां रूलर रहा सी, इहदी मैरिज किहदे नाल होई सी? तां इहदी मैरिज जिहड़ी होई सी, मतलब इहदी वाइफ दा नाम की सी? शाका सट्रैप। इहदी वाइफ दा नाम सीगा शाका सट्रैप। यह इंपोर्टेंट नहीं, इहदी वाइफ सीगी, यह इंपोर्टेंट है यह कुड़ी किहदी सीगी, यह इंपोर्टेंट है यह कुड़ी किहदी सी। तां यह कुड़ी सीगी ਆਪਾਂ ਜਾਣਿਆ ਸ਼ਾਕਾ ਡਾਇਨੈਸਟੀ ਬਾਰੇ। ਤਾਂ ਸ਼ਾਕਾ ਡਾਇਨੈਸਟੀ ਦਾ ਇੱਕ ਰਾਜਾ ਰਿਹਾ ਸੀਗਾ, ਰੁਦਰਾ ਦਾਮਨ ਇਹਦੀ ਕੁੜੀ ਸੀਗੀ, ਕਲੀਅਰ ਹੋ ਗਈ? ਤਾਂ ਧਿਆਨ ਰੱਖਿਓ, ਦੇਖੋ ਰੁਦਰਾ ਦਾਮਨ ਦੀ ਤਾਂ ਕੁੜੀ ਸੀਗੀ। ਰੁਦਰਾ ਦਾਮਨ ਕਿਹਦਾ ਵੰਸ਼ ਦਾ ਰਾਜਾ ਰਿਹਾ? ਤਾਂ ਸ਼ਾਕਾ ਵੰਸ਼ ਦਾ ਰਾਜਾ ਰਿਹਾ ਸੀ, ਸ਼ਾਕਾ ਵੰਸ਼ ਦਾ ਰਾਜਾ ਰਿਹਾ ਸੀਗਾ। ਕਿਹਦੇ ਨਾਲ ਵਿਆਹ ਕਰਵਾਇਆ ਸੀ? ਤਾਂ ਵਿਆਹ ਕਰਵਾਇਆ ਸੀਗਾ ਵਸ਼ਿਸ਼ਠੀ ਪੁੱਤਰਾ ਸਤਿਕਰਨੀ ਨਾਲ, ਕਲੀਅਰ ਹੋ ਗਈ ਗੱਲ ਨੂੰ? ਤਾਂ ਕਿੰਨਵਾਂ ਨੰਬਰ ਦਾ ਰੂਲਰ ਸੀਗਾ? 24 ਨੰਬਰ ਦਾ ਰੂਲਰ ਸੀਗਾ। ਹਾਲਾਂਕਿ ਧਿਆਨ ਨਾਲ ਸੁਣਿਓ, ਇਹਦੀ ਤੇ ਇਹਦੀ 2 ਵਾਰੀ ਲੜਾਈ ਹੋਈ, ਜਿਹਦੇ ਵਿੱਚ ਇਹ 2 ਵਾਰੀ ਜਿੱਤਿਆ, ਇਹ 2 ਵਾਰੀ ਹਾਰਿਆ। ਵਸ਼ਿਸ਼ਠੀ ਪੁੱਤਰਾ 2 ਵਾਰੀ ਹਾਰਿਆ, 2 ਵਾਰੀ ਪਰਾਜਿਤ ਹੋਇਆ ਸੀਗਾ। ਕਿਸ ਤੋਂ ਪਰਾਜਿਤ ਹੋਇਆ ਸੀ? ਰੁਦਰਾ ਦਾਮਨ ਤੋਂ। ਰੁਦਰਾ ਦਾਮਨ ਬਹੁਤ ਸ਼ਕਤੀਸ਼ਾਲੀ ਰਾਜਾ ਰਿਹਾ। ਜਦੋਂ ਸ਼ਾਕ ਵੰਸ਼ ਪੜਾਂਗੇ ਉਹਦੇ ਵਿੱਚ ਦੇਖਾਂਗੇ ਆਪਾਂ, ਰੁਦਰਾ ਦਾਮਨ ਬਾਰੇ ਜਾਣਾਂਗੇ ਆਪਾਂ, ਠੀਕ ਹੈ। ਰੁਦਰਾ ਦਾਮਨ ਬਾਰੇ ਜਾਣਾਂਗੇ, ਜੂਨਾਗੜ੍ਹ ਅਭਿਲੇਖ ਜਿਹੜੇ ਹੈਗੇ ਆ ਉਹ ਦੱਸੂਗਾ ਕੀ ਚੀਜ਼ਾਂ ਉਹ ਇੱਥੋਂ ਹੀ ਪ੍ਰਾਪਤ ਹੋਏ ਆ ਆਪਾਂ ਨੂੰ। ਤਾਂ ਇਹ ਬਹੁਤ ਵਧੀਆ ਰਾਜਾ ਮੰਨਿਆ ਗਿਆ। ਇਸ ਤੋਂ ਰੁਦਰਾ ਦਾਮਨ ਤੋਂ 2 ਵਾਰੀ ਕੌਣ ਹਾਰਿਆ? ਆਹ ਹਾਰਿਆ, 2 ਵਾਰੀ ਹਾਰਿਆ, ਤੇ ਕੌਣ ਜਿੱਤਿਆ ਸੀ? ਰੁਦਰਾ ਦਾਮਨ। ਫਿਰ ਵੀ ਆਪਦੀ ਕੁੜੀ ਦਾ ਵਿਆਹ ਉਹਦੇ ਨਾਲ ਕਰਵਾਤਾ, ਠੀਕ ਹੈ, ਕਿਉਂਕਿ ਉਹ ਵੀ ਇੱਕ ਮਹਾਨ ਰਾਜੇ ਸੀਗੇ, ਤਾਂ ਕਰਕੇ ਮਤਲਬ ਉਹਨਾਂ ਦੀ ਪੀੜ੍ਹੀਆਂ ਮਹਾਨ ਸੀਗੀਆਂ, ਉਹ ਆਪ ਕੋਈ ਵੈਸੇ ਹੀ ਵਸ਼ਿਸ਼ਠੀ ਪੁੱਤਰਾ ਇਹਦਾ ਮਹਾਨ ਨਹੀਂ ਸੀਗਾ, ਕਲੀਅਰ ਹੋ ਗਈ ਗੱਲ ਨੂੰ? ਇਸ ਤੋਂ ਬਾਅਦ ਆ ਗਿਆ ਸੀ ਯਾਜਨਾ ਸ਼੍ਰੀ ਸਤਿਕਰਨੀ। ਇਹਦਾ ਟਾਈਮ ਪੀਰੀਅਡ ਕਿੰਨਾ ਰਿਹਾ ਸੀਗਾ? ਇਹਦਾ ਟਾਈਮ ਪੀਰੀਅਡ ਰਿਹਾ ਸੀ 165 AD ਤੋਂ ਲੈ ਕੇ 194 AD ਤੱਕ। ਇਹਦਾ ਟਾਈਮ ਪੀਰੀਅਡ ਕਿੰਨਾ ਰਿਹਾ ਸੀ? 165 AD ਤੋਂ ਲੈ ਕੇ 194 AD ਤੱਕ। ਇਹਨੇ ਕੀ ਕੀਤਾ ਸੀ? ਇਹਨੇ ਕੈਪਚਰ ਕੀਤਾ, ਕਿਹੜਾ ਏਰੀਆ ਕੈਪਚਰ ਕੀਤਾ? ਇਹਨੇ ਨੌਰਥ ਕੌਂਕਰਨ, ਠੀਕ ਹੈ, ਨੌਰਥ ਕੌਂਕਰਨ ਐਂਡ ਮਾਲਵਾ ਰੀਜਨ, ਠੀਕ ਹੈ ਬਈ। ਤਾਂ ਇਹਨੇ ਕਿਹੜਾ ਕਿਹੜਾ ਏਰੀਆ ਕੈਪਚਰ ਕੀਤਾ? ਅਗਰ ਤੁਹਾਨੂੰ ਕੁਐਸਚਨ ਆ ਜਾਵੇ ਵੀ ਯਜਨਾ ਸ਼੍ਰੀ ਸਤਿਕਰਨੀ ਨੇ ਕਿਹੜਾ ਕਿਹੜਾ ਏਰੀਆ ਕੈਪਚਰ ਕੀਤਾ, ਇੱਕ ਤਾਂ ਇਹਨੇ ਨੌਰਥ ਏਰੀਆ ਕੈਪਚਰ ਕੀਤਾ ਸੀ ਨੌਰਥ ਕੌਂਕਰਨ, ਠੀਕ ਹੈ, ਤੇ ਦੂਜਾ ਕੀਤਾ ਸੀਗਾ ਆਪਣਾ ਮਾਲਵਾ ਏਰੀਆ। ਤਾਂ ਇਹਨੇ ਆਪਦਾ ਵਿਸਤਾਰ ਨੂੰ ਹੋਰ ਵੀ ਜ਼ਿਆਦਾ ਵਧਾਇਆ, ਮਤਲਬ ਸਮਰਾਜ ਨੂੰ ਹੋਰ ਵੀ ਜ਼ਿਆਦਾ ਵਧਾਇਆ, ਕਲੀਅਰ ਹੋ ਗਈ ਗੱਲ ਨੂੰ? ਉਸ ਤੋਂ ਬਾਅਦ ਯਜਨਾ ਸ਼੍ਰੀ ਕਰਨਾ ਨੇ ਭਾਰਤ ਦੇ ਵਿੱਚ ਮਿਰਰ ਕੁਆਇਨ ਸ਼ੁਰੂ ਕਰਾਏ, ਠੀਕ ਹੈ ਬਈ। ਮਿਰਰ ਕੁਆਇਨ, ਸ਼ੀਸ਼ੇ ਵਾਲੇ ਕੁਆਇਨ ਕਿਹਨੇ ਸ਼ੁਰੂ ਕਰਾਏ? ਤਾਂ ਇਹਨੇ ਸ਼ੁਰੂ ਕਰਾਏ। ਕੋਪਰ ਕੁਆਇਨ ਕਿਹਨਾਂ ਨੇ ਸ਼ੁਰੂ ਕਰਾਏ? ਇਹਨਾਂ ਨੇ ਸ਼ੁਰੂ ਕਰਾਏ ਕੋਪਰ ਕੁਆਇਨ, ਕਲੀਅਰ ਹੋ ਗਈ। ਤਾਂ ਇਹ ਕੁਆਇਨ ਇਹਨਾਂ ਵੰਸ਼ ਦੁਆਰਾ ਚਲਾਏ ਗਏ ਹੈ, ਇਹ ਇੰਪੋਰਟੈਂਟ ਖਬਰ ਹੈ। ਮਿਰਰ ਕੁਆਇਨ, ਕੋਪਰ ਕੁਆਇਨ ਕਿਹੜੇ ਵੰਸ਼ ਨੇ ਚਲਾਏ? ਤਾਂ ਸਾਤਵਾਨਾ ਵੰਸ਼ ਨੇ ਚਲਾਏ ਸੀਗੇ। ਸਾਤਵਾਨਾ ਵੰਸ਼ ਦੇ ਕਿਹੜੇ ਰਾਜੇ ਨੇ ਚਲਾਏ ਸੀ? ਯਜਨਾ ਸ਼੍ਰੀ ਸਤਿਕਰਨੀ ਨੇ ਚਲਾਏ ਸੀ, ਕਲੀਅਰ ਹੋ ਗਈ ਗੱਲ ਨੂੰ? ਇਹ ਨੋਟ ਡਾਊਨ ਕੀਤਾ, ਪਹਿਲਾਂ ਨੋਟ ਡਾਊਨ ਕਰੋ ਫਿਰ ਮੈਂ ਅੱਗੇ ਦੱਸਦਾ, ਨੋਟ ਡਾਊਨ ਕਰੋ। ਹਾਂ ਬਈ, ਹੁਣ ਇਸ ਵੰਸ਼ ਦਾ ਲਾਸਟ ਰਾਜਾ ਕਿਹੜਾ ਰਿਹਾ ਸੀ? ਪੁੱਲਮਾਈ ਥਰਡ ਇਹ ਵੰਸ਼ ਦਾ ਲਾਸਟ ਰਾਜਾ ਰਿਹਾ ਸੀਗਾ।
ਜਿਹੜਾ ਕਦੋਂ ਤੋਂ ਕਦੋਂ ਤੱਕ ਬੈਠਾ? 219 ਏਡੀ ਤੋਂ ਲੈ ਕੇ 225 ਏਡੀ ਤੱਕ ਬੈਠਾ। 219 ਏਡੀ ਤੋਂ ਲੈ ਕੇ 225 ਏਡੀ ਤੱਕ ਬੈਠਾ। ਕਲੀਅਰ ਹੋ ਗਈ ਗੱਲ ਨੂੰ? ਬਸ ਇਹ ਰਾਜੇ ਨੇ ਇੱਕ ਕੰਮ ਕੀਤਾ, ਇਹਨੇ ਇੱਕ ਸਿਸਟਮ ਸ਼ੁਰੂ ਕਰਾਇਆ ਜਿਹਨੂੰ ਬੋਲਦੇ ਹੈ ਮੈਟਰੀਆਰਚ ਸਿਸਟਮ। ਕਿਹਦੇ ਸ਼ੁਰੂ ਕਰਾਇਆ? ਅਗਰ ਕੁਸ਼ਚਨ ਆ ਗਿਆ ਵੀ ਇਹ ਸਿਸਟਮ ਕੀ ਹੈ ਤੇ ਕਿਹਦੇ ਦੁਆਰਾ ਚਲਾਇਆ ਗਿਆ ਸੀ, ਤਾਂ ਇਹ ਪੁਲਮਾਈ ਤੀਜੇ ਦੁਆਰਾ ਚਲਾਇਆ ਗਿਆ ਸੀ। ਮੈਟਰੀਆਰਚ ਦਾ ਮਤਲਬ ਕੀ ਹੈ? ਜਦੋਂ ਵੀ ਆਪਣਾ ਕਿਤੇ ਕੁਛ ਸਰਟੀਫਿਕੇਟ ਲੱਗਦਾ ਹੈ ਤਾਂ ਹਮੇਸ਼ਾ ਪਿਤਾ ਦਾ ਨਾਮ ਆਉਂਦਾ ਵੀ ਕਿਹਦੇ ਤੁਹਾਡੇ ਪਿਤਾ ਦਾ ਨਾਮ ਕੀ ਹੈ। ਇਹਨੂੰ ਇਸ ਟਾਈਮ ਤੇ ਵੀ ਇਹੀ ਗੱਲ ਹੁੰਦੀ ਸੀ ਜਦੋਂ ਕਿਤੇ ਕੋਈ ਲੋੜ ਪੈਂਦੀ ਸੀ ਤਾਂ ਪਿਤਾ ਦਾ ਨਾਮ ਪੁੱਛਿਆ ਜਾਂਦਾ ਸੀਗਾ। ਪਰ ਇਹਨੇ ਕਿਹਾ ਨਹੀਂ, ਪਿਤਾ ਦਾ ਨਾਮ ਨਹੀਂ ਆਊਗਾ, ਮਦਰ ਦਾ ਨਾਮ ਹਰੇਕ ਜਗ੍ਹਾ ਤੇ ਯੂਸ ਹੋਊਗਾ। ਤਾਂ ਆਹ ਸਿਸਟਮ ਸੀ ਵੀ ਮਦਰ ਦਾ ਨੇਮ ਚੱਲੇਗਾ ਜਿਵੇਂ ਕਿਤੇ ਵੀ ਕੁਛ ਜਾਣਾ ਹੈ, ਕਿਤੇ ਵੀ ਕੁਛ ਲੱਗਣਾ ਹੈ। ਕਲੀਅਰ ਹੋ ਗਈ? ਕਿਤੇ ਵੀ ਕੁਛ ਦੇਣਾ ਹੈ ਤਾਂ ਉੱਥੇ ਮਦਰ ਦਾ ਨਾਮ ਲੱਗੂਗਾ। ਵੀ ਉਸ ਟਾਈਮ ਤੇ ਵੀ ਲੋਕਾਂ ਦੀ ਜ਼ਮੀਨਾਂ ਹੁੰਦੀਆਂ ਸੀ, ਸਭ ਕੁਛ ਹੁੰਦਾ ਸੀਗਾ, ਤਾਂ ਉਸ ਟਾਈਮ ਤੇ ਕਿਹਦਾ ਨਾਮ ਆਊਗਾ? ਮਦਰ ਦਾ ਨਾਮ ਆਊਗਾ। ਮੈਟਰੀਆਰਚ ਦਾ ਮਤਲਬ ਇਹ ਸੀਗਾ ਵੀ ਮਾਤਾ ਨੂੰ ਜ਼ਿਆਦਾ ਪਹਿਲ ਦਿੱਤੀ ਗਈ ਸੀ ਪੁਲਮਾਈ ਤੀਜੇ ਦੁਆਰਾ। ਕਲੀਅਰ ਹੋ ਗਈ ਗੱਲ ਨੂੰ? ਮੈਟਰੀਆਰਚ ਸਿਸਟਮ ਕਿਹਨੇ ਸ਼ੁਰੂ ਕਰਾਇਆ? ਤਾਂ ਪੁਲਮਾਈ ਤੀਜੇ ਨੇ ਸ਼ੁਰੂ ਕਰਵਾਇਆ। ਕਲੀਅਰ ਹੋ ਗਈ? ਇਹ ਕੋਈ ਜ਼ਿਆਦਾ ਮਹਾਨ ਸ਼ਾਸਕ ਨਹੀਂ ਰਿਹਾ ਸੀਗਾ। ਤੇ ਇਸ ਤੋਂ ਬਾਅਦ 225 ਵਿੱਚ ਜਾਂਦੇ ਜਾਂਦੇ ਇਹ ਵੰਸ਼ ਖਤਮ ਹੋ ਗਿਆ। ਠੀਕ ਹੈ, ਕੋਈ ਮਤਲਬ ਇਹ ਨਹੀਂ ਹੈ ਵੀ ਕੋਈ ਜ਼ਿਆਦਾ ਅਟੈਕ ਹੋ ਗਿਆ ਇਹਨਾਂ ਤੇ, ਕਿਸੇ ਰਾਜੇ ਨੇ ਮਾਰਦਾ ਜਾਂ ਕੁਛ ਹੋਰ ਹੈ। ਹੌਲੀ ਹੌਲੀ ਕਰਦੇ ਇਹ ਆਪ ਹੀ ਵੰਸ਼ ਖਤਮ ਹੋ ਗਿਆ, ਸਤਵਾਨਾ ਵੰਸ਼। ਪਰ ਜਿਹੜਾ ਰਾਜਾ ਆਪਾਂ ਪੜ੍ਹਿਆ ਗੌਤਮੀ ਪੁੱਤਰਾ ਹੋ ਗਿਆ, ਠੀਕ ਹੈ, ਵਸ਼ਿਸ਼ਠੀ ਪੁੱਤਰਾ ਹੋ ਗਿਆ, ਸਿਮੁਖਾ ਹੋ ਗਿਆ, ਉਹ ਬਹੁਤ ਵਧੀਆ ਵਧੀਆ ਰਾਜੇ ਰਹੇ ਆ ਇਸ ਵੰਸ਼ 'ਚ। ਤੇ ਜਾਂਦੇ ਜਾਂਦੇ 2025 ਤੱਕ ਇਹ ਸਾਰਾ ਵੰਸ਼ ਕੀ ਹੋ ਗਿਆ? ਖਤਮ ਹੋ ਗਿਆ। ਤੇ ਆਪਣਾ ਕਿਹੜਾ ਵੰਸ਼ ਖਤਮ ਹੋ ਗਿਆ ਉਰੇ? ਸਤਵਾਨਾ ਵੰਸ਼ ਖਤਮ ਹੋ ਗਿਆ। ਕਲੀਅਰ ਹੈ? ਤਾਂ ਆਪਾਂ ਨੈਕਸਟ ਲੈਕਚਰ ਦੇ ਵਿੱਚ ਅਗਲੇ ਵੰਸ਼ ਬਾਰੇ ਜਾਣਾਂਗੇ, ਅਗਲੇ ਵੰਸ਼ ਬਾਰੇ ਦੇਖਾਂਗੇ। ਤਾਂ ਅੱਜ ਲਈ ਇੰਨਾ ਬਹੁਤ ਹੈ, ਠੀਕ ਹੈ, ਆਪਾਂ ਫਿਰ ਮਿਲਾਂਗੇ ਵੀਡੀਓ 'ਚ। ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਓ ਤੇ ਸ਼ੇਅਰ ਕਰਿਓ ਵੱਧ ਤੋਂ ਵੱਧ, ਠੀਕ ਹੈ, ਤਾਂ ਕਿ ਮੈਂ ਉਹ ਜਿਹੀ ਵੀਡੀਓ ਹੋਰ ਵੀ ਲੈ ਕੇ ਆਉਂਦਾ ਰਹਾਂ। ਫਿਰ ਮਿਲਦੇ ਹਾਂ ਆਪਾਂ। ਥੈਂਕ ਯੂ ਵੈਰੀ ਮੱਚ। ਥੈਂਕ ਯੂ।